लुधियाना तो लोक इंसाफ पार्टी के एम एल ए सिमरजीत सिंह बैंस के उपर गंभीर इल्जाम लगे ने, उन्होंने बलात्कार के इल्जाम लगे ने। कुछ देर पहला इंटरव्यू भी हुई साड़ी उस लेडी दे नाल, उन्हें कहा कि सिमरजीत सिंह बैंस ने 10 से 12 बार उन्होंने नाल धक्के नाल बलात्कार किया, आड़ जिहड़ी सी किसे तो उसने पैसे लेने सी, ते वो पैसे दवाउण दी आड़ दे विच सिमरजीत सिंह बैंस दे वल्लों उस दे नाल बलात्कार किया गया। मेरे नाल मौजूद ने इस वक्त अकाली दल दे साबका चीफ पार्लीमेंट सैकटरी एडवोकेट हरीश राय टांडा जी, उन्होंने इस मामले पर गलबात करांगे। सब तो पहले स्वागत कर लें, टांडा साहब स्वागत है। नमस्कार जी, थैंक यू सर। जिस तरीके दे नाल तुसी इस लोकल हो लुधियाने तो यह मामला तुहाडे सामने आया, तुसी सब तो पहले इसनूं किवें देखदे हो? बड़ी सीरीयस एलीगेशनस हैं एंड वो एलीगेशन एक लेडी दिया अपने हाथ नाल लिखी शिकायत है एंड उनू पढ़ के लग रहा है कि उदे विच कोई कानूनी माहर ने उदी मदद नहीं की, उदी स्वय लिखित है क्योंकि उदी टर्मिनोलॉजी तो लैंग्वेज तो स्थापित होंदा है, ते उदे नाल नाल करैबोरेटिव भी है। हाले कि रेप इह जिहा जिहदे सपोर्टिंग एविडेंस नहीं होंदा, ये तो बड़ा क्लीयर सपोर्टिंग एविडेंस है, उन्होंने बुलाता है वक् वक् जगह पर, वो गल करता है एंड साफ नज़र आता है कि वो किसी तो जोड़े पैसे लैन देन दे मदद करता है, उस मदद के आड़ दे पहली बार शिकार बना लेंद, फिर रिपीटडली कर रहा है। ये बड़ा क्लीयर है, ये डाउट की है? इस बड़ी क्लीयर एलीगेशन है, ये बड़ी नैचुरल लगती है। जड़ा ये मैं सुन चाहता है कि कहते हैं कि मेरे उत्ते किसी ने इल्ज़ाम लाया, ये जी गल नहीं है इल्ज़ाम लगाया। ये महसूस ये होंगे कि लेडी ये कई जगह धक्के खाई, किसी ने सुनी नहीं, अल्टीमेटली कमिश्नर दे पेश होकर देखे है जी, कितने ना कितने इन्हां दी प्रोटेक्शन भी साबित होंगी है, नहीं तो यह जे केस तो स्ट्रेट वे FIR होनी चाहिए, यदि इंक्वायरी करनी है पुलिस नूं पुछो कि किन्नियां रेप दियां FIRs करदे आ, की इंक्वायरी करदे आ, उस तो पहला स्ट्रेट वे एप्लीकेशन हुंदी है तो स्ट्रेट वे केस रजिस्टर हो जाता है। इहदे च मौका देखना जाके इन्होंने पुलिस वाले ने की करना, इन्होंने देखो कानून की कहिंदा है, कानून ये कहिंदा है कि जिथे रेप की एलीगेशन होवे उस पीड़ित दे बयान सफिशेंट है, सिर्फ बयान दे आधार ते जिहड़ा बिल्कुल बयान सफिशेंट है। कानून ये कहिंदा है कि इहदे नाल मैडिकल एविडेंस भी एड्डी अहमियत नहीं रखता, क्योंकि जिवें लेडी दा रेप तां इन्नी देर पहलां दा हो रहा है, इहदा की मैडिकल एविडेंस ले लोगे, की करैबोरेटिव मैडिकल एविडेंस आऊगा, कोई होर गवाह कौन होगा? हुण उहदे कोल वेरी क्लीयर वट्सअप एक्सचेंजेस हैं, उहदे च किस समय आंदा है किस समय जांदा है, उहदा पुलिस कॉल डिटेल्स बाद च कढ़ा लवे, पहला की देखना इन्होंने, कॉल डिटेल्स कढ़ा लवे साफ सिद्ध हो जाऊगा। सिमरजीत सिंह बैंस इल्जाम लाउंदे ने कि उन्होंने सियासी विरोधी जिहड़े हैगे आ उन्हां दे वल्लों मैनूं बदनाम करन दी कोशिश की जा रही है, वह कहिंदे कि जिहड़ी शिकायत दित्ती गई उहदे विच साफ देख के पता लगता है कि जिस तरीके जिस दिन उन्होंने अपनी यात्रा शुरू की है पानी बचाओ दे हक दे विच, उसे दिन सरकार तो सरकार ने डरदिआं नहीं उन्होंने यह एप्लीकेशन दवाई गई है। पानी विरुद्ध सरकार दे अगेंस्ट की है ये अज दवाई है, ये कहिंदे आ अज तो इन्ने महीने पहलां दी इह वट्सअप की करदे सी उन्हां नाल, किहड़ी भाबी दे घर बुलांदे सी, किहड़े दफ्तरां च अपने बुलांदे सी, उन्हां दी तुसीं टोन देखो मैसेजेस दी है, वो एवें नहीं है कि एक पोलिटिकल वर्कर या किसे नूं बुला रहे हैं, इट्स वेरी क्लीयर कि वह एक लुभाण वालियां जिहियां गल्लां लचकदार गल्लां नज़र आंदियां सिद्ध हुंदियां। इन्हां ने तां हुण ऐलान कीता 3 दिन पहलां, तो इन्ने महीने पहलां वार्तालाप कित्थों हो गई सी, वह कित्थों हो गई सी? ये नैचुरल कॉन्सीक्वेंस है। ये बैंस साहब हैं जिहड़े ये बचते रहे अज तक, हर कुकर्म करके बचते रहे हैं। तो सवाल लेना सी, इस तो पहला भी कई मामले दर्ज हो चुके हैं बैंस के उपर, गिरफ्तारी हाले तक नहीं हुई, हालांकि उन्होंने कोल जमानत भी नहीं है, कि इस मामले के बैंस का बचा हो सकता है? क्योंकि यह भी कहा जा रहा है कि जेडे इतों के मंत्री ने भारत भूषण आशु बहुत सारे लोग यह गल कहते हैं कि इन्हों की आपस के यारी है, एक दूजे ने बचाते आ रहे हैं, जिमें घोटाला होया पहला 64 करोड़ का स्कॉलरशिप घोटाला होया, उत्थे तो वार बार ये धर्मसोत के खिलाफ जिहड़ा जाके धरना प्रदर्शन भी करते रहे, पर वार बार इतने मंत्री जिहड़े हैगे आशु उन्होंने खिलाफ भी कई तरह के घोटाले सामने आए, उन्होंने भी इल्जाम लगते रहे, पर इतने किस तरह का कोई प्रदर्शन नहीं, कि लगता कि आशु मदद करनगे? आशु तो सारी जग जाहर है, ये मसेरे भाई हैं, ये कारपोरेशन की सियासत भी तालमेल चलते रहे हैं, हूँ भी तालमेल चलते हैं,
ਇਲੈਕਸ਼ਨਾਂ 'ਚ ਵੀ ਤਾਲਮੇਲ ਨਾਲ ਚੱਲਦੇ ਰਹੇ ਹਾਂ, ਜਦ ਇਲੈਕਸ਼ਨਾਂ ਇੱਕ ਦੂਜੇ ਦੇ ਖਿਲਾਫ ਹੁੰਦੀਆਂ ਉੱਥੇ ਇੱਕ ਦੂਜੇ ਦੀ ਮਦਦ ਕਰਦੇ ਹਾਂ, ਐਂਡ ਇਹ ਕਦੇ ਵੀ ਆਸ਼ੂ ਜੀ ਦੇ ਅਗੇਂਸਟ ਨਹੀਂ ਬੋਲਣਗੇ, ਐਂਡ ਆਸ਼ੂ ਜੀ ਕਦੇ ਇਹਨਾਂ ਦੇ ਅਗੇਂਸਟ ਨਹੀਂ ਮਿਲਣਗੇ, ਇਹ ਅੰਤ ਤੱਕ ਜਾਣਗੇ ਇੱਕ ਦੂਜੇ ਦੀ ਮਦਦ ਕਰਨ ਲਈ। ਪਰ ਦੇਖੋ ਇਹਦੇ 'ਚ ਵੀ ਬਚ ਸਕਦੇ ਹਾਂ, ਹੈ ਕਿ ਲੋਕ ਡਰਾ ਲੈਂਦੇ ਹੈ, ਮੈਨੂੰ ਪਤਾ ਲੱਗਿਆ ਉਹ ਲੇਡੀ ਡਰੀ ਹੋਈ ਹੈ ਬਹੁਤ ਜ਼ਿਆਦਾ, ਹੋਈ ਸੀ ਉਹ ਕਹਿੰਦੇ ਕਿ ਮੇਰੇ ਪਰਿਵਾਰ ਦੇ ਉੱਪਰ ਪ੍ਰੈਸ਼ਰ ਪਾਇਆ ਜਾ ਰਿਹਾ, ਪੂਰਾ ਪ੍ਰੈਸ਼ਰ ਪਾਉਣਗੇ, ਇਹ ਬ੍ਰਦਰ ਜ਼ੋਰਾਵਰ ਹੈ, ਆਪ ਜਾਣਗੇ ਉਹਨਾਂ ਦੇ ਘਰ, ਲੋਕਾਂ ਨੂੰ ਭੇਜਣਗੇ ਉਹਦੇ ਘਰ, ਉਹਦੇ ਰਿਸ਼ਤੇਦਾਰਾਂ ਦੇ ਘਰ ਭੇਜਣਗੇ, ਉਹ ਫਿਰ ਲਿਓਰਮੈਂਟ ਵੀ ਕਰਨਗੇ, ਮਨੀ ਐਂਡ ਮਸਲ ਪਾਵਰ ਵੀ ਯੂਜ਼ ਹੋਊਗੀ। ਇਸ ਕੁੜੀ ਨੂੰ ਪ੍ਰੋਟੈਕਸ਼ਨ ਮਿਲਣੀ ਚਾਹੀਦੀ ਹੈ, ਪੁਲਿਸ ਨੂੰ ਸੋਚਣਾ ਚਾਹੀਦਾ ਹੈ ਕਿ ਇੱਕ ਸਟਰੋਂਗ ਪਰਸਨੈਲਿਟੀ ਹੈ, MLA ਹੈ, ਇੱਕ ਆਪਣੇ ਪੂਰੇ ਪੰਜਾਬ ਦੇ ਪੋਲੀਟੀਕਲ ਮੈਪ ਦੇ ਉੱਤੇ ਉਹ ਆਪਣੇ ਆਪ ਨੂੰ ਬੜੀ ਸਪੇਸ ਅਕੁਆਇਰ ਕੀਤੀ ਜ਼ਾਹਰ ਕਰਦੇ ਹਾਂ ਲੋਕਾਂ ਨੂੰ, ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਦੀ ਐਂਬੀਸ਼ਨ ਰੱਖਦੇ ਹਾਂ, ਅਤੇ ਇਹ ਜ਼ੋਰ ਇਹਨਾਂ ਦਾ ਪਾਸਟ ਕੰਡਕਟ ਵੀ ਰਿਹਾ, ਇੱਕ ਜੇ ਤਹਿਸੀਲਦਾਰ ਵਰਗੇ ਨੂੰ ਵੀ ਇਲਜ਼ਾਮ ਹੈ ਉਹਦੇ ਵੱਲੋਂ ਕਿ ਉਹਨੂੰ ਕੁੱਟਿਆ ਇਹਨਾਂ ਨੇ, ਸਿਰਫ ਇਸ ਲਈ ਕਿ ਉਹਨਾਂ ਦੇ ਤਾਬੇ ਨਹੀਂ ਸੀ ਰਹਿੰਦਾ। ਇਹ ਬੜਿਆਂ ਨਾਲ ਹਾਈ ਹੈਂਡਡਨੈਸ ਕਰਨੀ, ਇਹਨਾਂ ਦੇ ਫਖਰ ਕਰਦੇ ਹਾਂ, ਪੱਗਾਂ ਲਾਣੀਆਂ, ਮਾਨ ਸਾਹਿਬ ਦੀ ਪੱਗ ਲਾਈ ਉਹ ਵੀ ਘਰ ਰੱਖੀ ਹੋਈ ਹੈ, ਕਈਆਂ ਦੀਆਂ ਪੱਗਾਂ ਲਾ ਕੇ ਘਰ ਰੱਖੀਆਂ ਹੋਈਆਂ ਇਹਨਾਂ ਨੇ, ਆਪਣੇ ਟਰੋਫੀਜ਼ ਕਹਿੰਦੇ ਆ ਇਹ, ਐਂਡ ਮੈਨੂੰ ਲੱਗਦਾ ਇਹਨਾਂ 'ਤੇ ਜਿੰਨੀ ਵਾਰ ਕੇਸ ਸਿਸਟਰ ਹੁੰਦੇ ਆ ਕਹਿੰਦੇ ਸਾਡਾ ਤਾਂ ਗੋਲਡ ਮੈਡਲ ਹੈ, ਇੱਕ ਹੋਰ ਗੋਲਡ ਮੈਡਲ ਆ ਗਿਆ, ਚਲੋ ਮੁਬਾਰਕ ਪਰਚੀਆਂ ਪੁਰਚੀਆਂ ਤੋਂ ਅਸੀਂ ਨਹੀਂ ਡਰਦੇ। ਹਾਂ ਹਾਂ ਮੁਬਾਰਕ ਹੈ, ਹੁਣ ਡਾਇਮੰਡ ਮੈਡਲ ਆ ਗਿਆ, ਹੁਣ ਦੇਖਦੇ ਹਾਂ ਇਹਨੂੰ ਕਿਵੇਂ ਫੇਸ ਕਰਦੇ ਹਾਂ। ਸੀਰੀਅਸ ਕੇਸ ਹੈ, ਇੰਨੀ ਲਾਈਟਲੀ ਉਹਨਾਂ ਦਾ ਕਹਿ ਦਿੰਦਾ ਕਿ ਮੈਨੂੰ ਪੋਲੀਟੀਕਲ ਵਿਚ ਹੰਟਿੰਗ ਲਈ ਇਟਸ ਡਿਫੀਕਲਟ ਕਿ ਔਖਾ ਇਹਨਾਂ ਨੂੰ ਸੇਵ ਕਰਨਾ ਔਖਾ ਹੋ ਜਾਣਾ, ਜੇ ਉਹ ਲੇਡੀ ਸਟੈਡਫਾਸਟ ਰਹਿੰਦੀ ਆਪਣੀ ਸਟੇਟਮੈਂਟ 'ਤੇ ਇਹਨਾਂ ਦਾ ਬਚਣਾ ਬਹੁਤ ਔਖਾ ਹੈ। ਤੁਸੀਂ ਐਡਵੋਕੇਟ ਹੈ, ਟੈਕਨੀਕਲ ਕੀ ਆ ਇਹਦੇ ਵਿੱਚ, ਗ੍ਰਿਫਤਾਰੀ ਹੋ ਸਕਦੀ ਹੈ ਬੈਂਸ ਦੀ? ਜੇ ਮਾਤੜ ਆਦਮੀ ਹੁੰਦਾ ਹੁਣ ਤਾਂ ਪਰਚਾ ਰਜਿਸਟਰ ਕਰਕੇ ਅਰੈਸਟ ਹੋਇਆ ਹੋਣਾ ਸੀ, ਤਾਂ ਅੱਜ ਰਿਮਾਂਡ ਲਈ ਪੇਸ਼ ਕੀਤਾ ਹੋਣਾ ਸੀ ਕੋਰਟ 'ਚ। ਇਹ ਕਹਿੰਦਾ ਕਿ ਸਰਕਾਰ ਮੇਰੇ ਉਲਟਾ, ਸਰਕਾਰ ਇਹਨੂੰ ਪ੍ਰੋਟੈਕਟ ਕਰ ਰਹੀ ਹੈ। ਇਹ ਮੇਰੀ ਜਾਣਕਾਰੀ ਅਨੁਸਾਰ ਇਹ ਲੇਡੀ ਬੜੇ ਥਾਵੀਂ ਗਈ ਹੈ ਵਿਚਾਰੀ, ਇਹਦੀ ਸੁਣੀ ਨਹੀਂ ਕਿਸੇ ਨੇ, ਗਵਰਨਮੈਂਟ ਪ੍ਰੋਟੈਕਟ ਕਰਦੀ ਸੀ ਇਹਨੂੰ, ਦਰਕਾਰ ਦੀ ਰਹੀ, ਐਂਡ ਇਹ ਵਿਚਾਰੀ ਸ਼ਰਮ ਦੀ ਮਾਰੀ ਡਰਦੀ ਵੀ ਰਹੀ ਹੈ ਕਿ ਮੇਰੇ ਘਰਦਿਆਂ ਨੂੰ ਨਾ ਪਤਾ ਲੱਗੇ, ਇਹੋ ਜਿਹੇ ਮਾਹੌਲ ਵੀ ਰਹੇ ਹੈ। ਠੀਕ ਹੈ, ਫਿਰ ਉਹਨੇ ਹਿੰਮਤ ਕੀਤੀ, ਆਈ ਹੈ ਇੱਕ ਔਰਤ, ਲੋਕਾਂ ਨੂੰ ਇਹਦੀ ਮਦਦ ਕਰਨੀ ਚਾਹੀਦੀ ਹੈ। ਮੈਂ ਤਾਂ ਜੇ ਮੈਂ ਕਮਿਸ਼ਨਰ ਪੁਲਿਸ ਹੁੰਦਾ, ਮੈਨੂੰ ਇਮੀਡੀਏਟ ਪ੍ਰੋਟੈਕਸ਼ਨ ਦੇ ਕੇ ਉੱਥੋਂ ਤੁਰਨਾ ਸੀ, ਤਾਂ ਮੈਂ ਇਮੀਡੀਏਟ FIR ਰਜਿਸਟਰ ਕਰਨੀ ਸੀ। ਇਹ ਕਰਨੀ ਚਾਹੀਦੀ ਹੈ, ਇਹਦੇ 'ਚ ਕੋਈ ਗੁੰਜਾਇਸ਼ ਨਹੀਂ ਹੈ ਕਿ FIR ਨਾ ਕੀਤੀ ਜਾਵੇ। ਕਾਨੂੰਨ ਦੇ ਵਿੱਚ ਹੈ ਕਿ ਸਿਰਫ ਬਿਆਨਾਂ ਦੇ ਆਧਾਰ 'ਤੇ ਮਾਮਲਾ ਦਰਜ ਹੋ ਸਕਦਾ? ਕਾਨੂੰਨ ਦੇ ਵਿੱਚ ਇਹ ਹੈ ਕਿ ਜਿੱਥੇ 420 467 ਚੀਟਿੰਗ ਦੇ ਇਹੋ ਜਿਹੇ ਕੇਸ ਹੋਣ, ਉਹਦੇ 'ਚ ਪੁਲਿਸ ਪ੍ਰਿਮੀਨਰੀ ਇਨਕੁਆਇਰੀ ਕਰ ਲਵੇ FIR ਤੋਂ ਪਹਿਲਾਂ, ਤਾਂ ਠੀਕ ਹੈ, ਦੇਖਣ ਲਈ ਕਿ ਕੇਸ ਬਣਦਾ ਕਿ ਨਹੀਂ ਬਣਦਾ। ਜਿੱਥੇ ਇਸ ਇਹੋ ਜਿਹੇ ਐਲੀਗੇਸ਼ਨ ਹੈ, ਹਰਟ ਦੇ ਹੈ, ਮਰਡਰ ਦੇ ਹੈ, ਰੇਪ ਦੇ ਹੈ, ਇਹਦੇ 'ਚ ਤਾਂ ਬਿਆਨਾਂ ਦੇ ਉੱਤੇ ਸਿਰਫ ਹੋਣਾ। ਉਹਨੇ ਕਿਹਾ ਮੇਰੇ ਨਾਲ ਰੇਪ ਹੋਇਆ 10-12 ਵਾਰ, ਦੱਸੋ ਪੁਲਿਸ ਕੀ ਇਨਵੈਸਟੀਗੇਸ਼ਨ ਕਰੂਗੀ? ਪੁਲਿਸ ਕੋਰਟ 'ਚ ਭੇਜ ਕੇ ਪਹਿਲਾਂ ਜਜਮੈਂਟ ਲਊਗੀ ਕਿ ਰੇਪ ਹੋਇਆ ਕਿ ਨਹੀਂ ਹੋਇਆ? ਤਾਂ ਪੁਲਿਸ ਹੈਜ਼ ਟੂ ਰਜਿਸਟਰ ਇਹ ਕੇਸ। ਮੈਨੂੰ ਇਹ ਨਹੀਂ ਸਮਝ ਆਇਆ ਕਿ ਰੈਫਰੈਂਸ ਕਿਸ ਚੀਜ਼ ਦੀ, ਨੋਟਿਸ ਕਿਸ ਚੀਜ਼ ਦਾ। ਇਹ ਸਟ੍ਰੇਟ ਵੇ ਕੇਸ ਰਜਿਸਟਰ ਹੋਣਾ ਚਾਹੀਦਾ ਸੀ, ਜਿਹੜਾ ਮੂਵਮੈਂਟ ਪੁਲਿਸ ਕਰਦੀ ਹੈ। ਇਹਨਾਂ ਨੂੰ ਪੁੱਛਿਆ ਜਾਵੇ ਪੁਲਿਸ ਨੂੰ ਕਿ ਕਿੰਨੇ ਰੇਪ ਕੇਸ ਰਜਿਸਟਰ ਹੋਏ ਆ, ਕਿੰਨੀਆਂ 'ਚ ਇਨਕੁਆਇਰੀਆਂ ਕੀਤੀਆਂ। ਠੀਕ ਹੈ, ਜਿੱਥੇ ਕਿਤੇ ਇਹੋ ਜਿਹਾ ਹੁੰਦਾ, ਰਿਲੇਸ਼ਨਸ਼ਿਪ ਹੁੰਦਾ, ਲਿਵ ਇਨ ਰਿਲੇਸ਼ਨਸ਼ਿਪ ਲੱਗਦਾ ਹੋਵੇ, ਉਹ ਗੱਲਾਂ ਹੋਰ ਹੈ, ਤਾਂ ਕਲੀਅਰ ਕੱਟ ਰਹੇ। ਸਵਾਲ ਵੀ ਚੁੱਕਦੇ ਨੇ, ਕਹਿੰਦੇ ਕਿ ਇੱਕ ਅੱਧੀ ਵਾਰੀ ਰੇਪ ਹੁੰਦਾ, 10-12 ਵਾਰੀ ਰੇਪ ਕਰਨਾ, ਇਹ ਤਾਂ ਸਹਿਮਤੀ ਹੁੰਦੀ। ਕੁਸ਼ਚਨ ਇਹ ਹੈ, ਸਭ ਤੋਂ ਪਹਿਲੀ ਵਾਰੀ ਫੋਰਸਡ ਹਿਜ਼ ਵਿਲ ਓਵਰ ਹਰ, ਐਂਡ ਉਸ ਲੇਡੀ ਨੇ ਪੈਸੇ ਲੈਣੇ ਆ ਕਿਸੇ ਤੋਂ, ਫਿਰ ਉਹਨੂੰ ਪੈਸੇ ਦਵਾਉਣੇ ਸ਼ੁਰੂ ਕਰਤੇ, ਫਿਰ ਉਹਨੂੰ ਰਿਪੀਟਡਲੀ ਬੁਲਾਉਣਾ ਸ਼ੁਰੂ ਕਰ ਲਿਆ। ਰੱਬ ਜਾਣੇ ਕਿਸ ਹਾਲਾਤ ਸੀ ਉਹ, ਉਹਦਾ ਗੁਜ਼ਰ ਹੋਣਾ ਮੁਸ਼ਕਿਲ ਸੀ, ਪੈਸਿਆਂ ਬਿਨਾਂ ਉਹਦਾ ਰਹਿਣਾ ਜਿਉਣਾ ਮੁਸ਼ਕਿਲ ਸੀ, ਉਹਦੇ ਪਤਾ ਨਹੀਂ ਫੈਮਿਲੀ 'ਚ ਕੌਣ ਬੱਚੇ ਹੋਣੇ ਆ ਜਿਹੜੇ ਉਹਦੇ 'ਤੇ ਨਿਰਭਰ ਰੱਖਦੇ ਹੋਣੇ ਆ, ਉਹ ਯੈਸ, ਉਸ ਹਾਲਾਤ ਦੇ ਵਿੱਚ ਕਰਨਾ ਇਟ ਇਜ਼ ਅ ਕੰਪਲਸ਼ਨ। ਇੱਕ ਵਾਰ ਤੁਸੀਂ ਕਰ ਲਿਆ, ਕੀ ਪਤਾ ਕਰਨ ਦੇ ਬਾਅਦ ਇਹ ਵੀ ਕਿਹਾ ਹੋਵੇ ਭਾਈ ਤੇਰੀ ਮੈਂ ਰਿਕਾਰਡਿੰਗ ਕੀਤੀ ਹੋਈ ਹੈ, ਰੱਬ ਜਾਣੇ ਕੀ ਹੋਵੇ। ਹੁਣ ਇਹ ਤਾਂ ਉਹ ਸਰਕਮਸਟਾਂਸਿਸ ਦੱਸਣਗੇ। ਦੇਖੋ ਬੈਂਸ ਸਾਹਿਬ ਦਾ ਅਰੋਮਾ ਬਹੁਤ ਬੜਾ ਹੈ, ਬਹੁਤ ਬੜਾ ਅਰੋਮਾ ਇਹਨਾਂ ਦਾ, ਇਹ ਆਪਣੀ ਸ਼ਖਸੀਅਤ ਤੋਂ ਕਿਤੇ ਬੜੀ ਸ਼ਖਸੀਅਤ ਬਣਾ ਕੇ ਆਪਣੀ ਬਲੋ ਕਰਕੇ ਪਬਲਿਕ 'ਚ ਦਿਖਾਉਂਦੇ ਹੈ। ਇਹਨਾਂ ਦਾ ਬੋਲਣ ਦਾ ਤਰੀਕਾ, ਬੇਬਾਕੀ ਗਾਲਾਂ ਹਰੇਕ ਨੂੰ ਕੱਢਣੀਆਂ, ਬੇਬਾਕੀ ਕ੍ਰਿਟੀਸਿਜ਼ਮ ਹਰੇਕ ਨੂੰ ਕਰਨਾ, ਦੋ ਬ੍ਰਦਰਸ ਹੈ ਅਸੈਂਬਲੀ ਦੇ ਵਿੱਚ, ਜਿਸ ਢੰਗ ਦੇ ਨਾਲ ਇਹ ਦੋ ਹੀ ਆਪਣਾ ਸਪੇਸ ਕ੍ਰੀਏਟ ਕਰਦੇ ਹੈ, ਗਵਰਨਮੈਂਟ ਨੂੰ ਇਹ ਹਰ ਕੋਰਨਰ 'ਤੇ ਘੇਰਦੇ ਹੈ, ਐਂਡ ਇਹਨਾਂ ਦਾ ਰੋਮਾ ਬਹੁਤ ਬੜਾ ਹੈ। ਤੋ ਇਹਨਾਂ ਦੇ ਵਿੱਚ ਅਹਿਸਾਸ ਕਰਨਾ ਕਿ ਉਹ ਲੇਡੀ
ਇਹਨਾਂ ਤੋਂ ਨਹੀਂ ਡਰੂਗੀ ਇਹ ਪੋਸੀਬਲ ਨਹੀਂ ਹੈ ਇਹ ਸੁਭਾਵਿਕ ਹੈ ਕਿ ਲੇਡੀ ਡਰੂਗੀ ਇਹਨਾਂ ਤੋਂ ਐਂਡ ਹੁਣ ਵੀ ਮੈਨੂੰ ਲੱਗਦਾ ਡਰ ਨਾ ਜਾਵੇ ਹੋ ਸਕਦਾ ਕੱਲ੍ਹ ਤੱਕ ਭੱਜ ਹੀ ਜਾਵੇ ਉਹ ਹੋ ਸਕਦਾ ਮਦਦ ਹੀ ਸਰਕਾਰ ਇਹੀ ਕਰ ਰਹੀ ਹੈ ਕਿ ਫੇਅਰ ਨਾ ਕਰੀਏ ਉਹਨੂੰ ਵਿਨੋਵਰ ਕਰ ਲਓ ਕਰ ਲਵੇ ਡਰਾ ਲਵੇ ਹੋ ਸਕਦਾ ਐਵਰੀਥਿੰਗ ਇਜ਼ ਪੋਸੀਬਲ ਅਕਾਲੀ ਦਲ ਦੇ ਤੌਰ 'ਤੇ ਅਕਾਲੀ ਦਲ ਮਦਦ ਕਰੇਗਾ ਉਸ ਲੇਡੀ ਦੀ ਜਾਂ ਕਿਸ ਤਰੀਕੇ ਦੇਖੋ ਮੈਂ ਅਕਾਲੀ ਵਾਰ ਬਾਰੇ ਕਮੈਂਟ ਨਹੀਂ ਕਰ ਸਕਦਾ ਮੇਰੇ ਕੋਲ ਐਸਾ ਇਖਤਿਆਰ ਨਹੀਂ ਹੈ ਕਿ ਮੈਂ ਪਾਰਟੀ ਦੇ ਬਿਨਾਂ 'ਤੇ ਕਰਾਂ ਮੈਂ ਤਾਂ ਤੁਹਾਨੂੰ ਲੀਗਲ ਐਸਪੈਕਟ ਤੋਂ ਦੱਸਿਆ ਐਂਡ ਤੁਸੀਂ ਕਿਸੇ ਨੂੰ ਬਖਸ਼ਿਆ ਨਹੀਂ ਤੁਸੀਂ ਅੱਜ ਤੱਕ ਜਾਇਜ਼ ਨਜਾਇਜ਼ ਕ੍ਰਿਟੀਸਾਈਜ਼ ਕਰਨ ਨੂੰ ਕਿ ਐਡਾ ਵੱਡਾ ਹਾਦਸਾ ਤੁਹਾਡੇ 'ਤੇ ਹੋਊਗਾ ਕੋਈ ਪੋਲੀਟੀਕਲ ਪਾਰਟੀ ਬਖਸ਼ੂਗੀ ਤੁਹਾਨੂੰ ਕੋਈ ਨਹੀਂ ਬਖਸ਼ੂਗੀ ਹਰ ਬੰਦ ਦੇਖੋ ਕੋਈ ਪੋਲੀਟੀਕਲ ਪਾਰਟੀ ਐਸੀ ਨਹੀਂ ਹੈ ਜਿਹੜੀ ਇੱਕ ਪੋਲੀਟੀਕਲ ਸ਼ਖਸੀਅਤ ਬੈਂਸ ਸਾਹਿਬ ਵਰਗੀ ਹੋਵੇ ਅਤੇ ਉਹ ਇਹੋ ਜਿਹਾ ਉਹਨਾਂ 'ਤੇ ਇਲਜ਼ਾਮ ਲੱਗੇ ਤਾਂ ਚੁੱਪ ਰਹਿ ਜਾਣਗੇ ਕੋਈ ਚੁੱਪ ਨਹੀਂ ਰਹੂਗਾ ਕੀ ਸਮਝਦਾ ਸਮਾਜ ਚੁੱਪ ਰਹਿ ਜਾਊਗਾ ਤੁਸੀਂ ਕੀ ਸੋਚਦੇ ਹੋ ਸਮਾਜ ਚੁੱਪ ਰਹਿ ਸਕਦਾ ਨਹੀਂ ਸਮਾਜ ਚੁੱਪ ਨਹੀਂ ਰਹੂਗਾ ਠੀਕ ਹੈ ਬੜੀਆਂ ਗੱਲਾਂ ਕਹਿਤੀਆਂ ਅੱਗੇ ਇਹਨਾਂ ਦੇ ਉਹ ਤਹਿਸੀਲਦਾਰ ਵਾਲੇ ਸੀ ਮੌਕੇ 'ਤੇ ਨਹੀਂ ਸੀ ਅਸੀਂ ਗਏ ਨਹੀਂ ਸੀ ਇਹਦੇ ਵੱਲ ਕਈ ਡਿਫਰੈਂਸਿਸ ਸੀਗੇ ਪਰ ਲੋਕਾਂ ਦੇ ਦਿਮਾਗ ਦੇ ਵਿੱਚ ਬੜਾ ਕਲੀਅਰ ਹੈ ਕਿ ਕੁਰਬਾਨ ਵਾਲੇ ਇਹ ਸੀ ਰੱਬ ਜਾਣੇ ਹੁਣ ਐਕਚੁਅਲ ਫੈਕਟ ਕੀ ਸੀ ਇਹ ਤਾਂ ਸੱਚ ਇਹ ਜਾਣਦੇ ਆ ਜਾਂ ਤਹਿਸੀਲਦਾਰ ਸਾਹਿਬ ਜਾਣਦੇ ਹੋਣੇ ਆ ਐਂਡ ਹੋਰ ਵੀ ਇਹਨਾਂ ਦਾ ਜਿਹੜਾ ਵਿਚਰਨ ਦੇ ਤਰੀਕੇ ਆ ਨਾ ਆਮ ਟਵਿਸਟਿੰਗ ਟੈਕਟਿਕਸ ਇਹਨਾਂ ਦੇ ਇੱਕ ਵਾਰ ਇੱਕ ਇੱਥੇ ਕਮਿਸ਼ਨਰ ਸਾਹਿਬ ਨੂੰ ਕਾਰਪੋਰੇਸ਼ਨ ਦੇ ਸੀ ਜੁਆਇੰਟ ਕਮਿਸ਼ਨਰ ਉਹਨਾਂ ਨੂੰ ਟਰੈਪ ਕੇਸ 'ਚ ਇਹਨਾਂ ਨੇ ਫਸਾਇਆ ਸੀ ਅਤੇ ਲੋਕਾਂ ਨੂੰ ਧੱਕੇ ਨਾਲ ਕੰਮ ਕਰਾਉਣਾ ਡਰਾ ਕੇ ਕੰਮ ਕਰਾਉਣਾ ਇੱਥੇ ਸਾਡੇ ਲੁਧਿਆਣੇ ਦਾ ਕੋਈ ਹੋਸਪਿਟਲ ਨਹੀਂ ਕੋਈ ਐਜੂਕੇਸ਼ਨ ਇੰਸਟੀਟਿਊਸ਼ਨ ਨਹੀਂ ਜਿਹਨਾਂ ਦੇ ਫੋਨ ਨਾ ਜਾਂਦੇ ਹੋਣ ਧਮਕੀਆਂ ਦੇ ਪੈਸੇ ਛੱਡ ਦਿਓ ਉਹਦੀ ਐਡਮਿਸ਼ਨ ਕਰ ਲਓ ਇੰਟਰਫੀਅਰੈਂਸ ਇਨ ਐਵਰੀਵੇਅਰ ਐਂਡ ਇਹਨਾਂ ਦੀ ਪੋਲੀਟਿਕਸ ਵੀ ਇਹੀ ਹੈ ਇਹਨਾਂ ਦੀ ਮੁੱਢ ਤੋਂ ਲੈ ਕੇ ਅੱਜ ਤੱਕ ਇਹਨਾਂ ਦੀ ਇਲੈਕਸ਼ਨ ਦੀ ਰਣਨੀਤੀ ਵੀ ਇਹੀ ਹੈ ਕਿਰਪਾਨਾਂ ਨਾਲ ਬੋਰਡ ਵੰਡ ਦਿਓ ਦੂਜੇ ਦੇ ਲੋਕਾਂ ਨੂੰ ਡੰਗਾ ਮਾਰ ਕੇ ਭਜਾ ਦਿਓ ਇਹ ਇਲਜ਼ਾਮ ਇਹਨਾਂ 'ਤੇ ਅਕਸਰ ਲੱਗਦੇ ਰਹੇ ਹੈ ਐਂਡ ਇਹ ਇਹਨਾਂ ਦੇ ਆਪਣੇ ਜਿਹੜੇ ਸਾਥੀ ਹੈਗੇ ਕੜਵਲ ਜਾਂ ਜਸਵਿੰਦਰ ਸਿੰਘ ਰਾਜਾ ਉਹ ਵੀ ਇਸ ਤਰੀਕੇ ਦੇ ਇਲਜ਼ਾਮ ਲਗਾਉਂਦੇ ਰਹੇ ਉਹ ਕਹਿੰਦੇ ਗੁੰਡਾਗਰਦੀ ਕਰਦੇ ਰਹੇ ਡਰਾ ਧਮਕਾ ਕੇ ਛੋਟੇ ਅਫਸਰਾਂ ਨੂੰ ਡਰਾ ਧਮਕਾ ਕੇ ਵੱਡੇ ਅਫਸਰਾਂ ਦੇ ਉੱਪਰ ਦਬਾਅ ਪਾਉਣ ਦੀ ਕੋਸ਼ਿਸ਼ ਤਾਂ ਜੋ ਇਹਨਾਂ ਦੇ ਕੰਮ ਹੋ ਸਕਣ ਉਹ ਇਸ ਤਰ੍ਹਾਂ ਦੇ ਵੀ ਇਲਜ਼ਾਮ ਲਗਾਉਂਦੇ ਉਹਨਾਂ ਨੇ ਬਲਾਤਕਾਰ ਦੇ ਵੀ ਕੁਛ ਪਹਿਲਾਂ ਇਲਜ਼ਾਮ ਲਗਾਏ ਸੀ ਕੜਵਲ ਨੇ ਇਸੇ ਤਰ੍ਹਾਂ ਇਹ ਇਹਨਾਂ ਦਾ ਮੋਡਸ ਅਪਰੈਂਡੀ ਹੈ ਬਿਕੋਜ਼ ਅੱਜ ਦੇ ਸਮਾਜ ਦੇ ਵਿੱਚ ਜਿਹੜੀ ਤੁਹਾਡੀ ਪੈਟੀ ਬਿਊਰੋਕਰੇਸੀ ਕਹਿ ਲਓ ਤੁਸੀਂ ਕਾਰਪੋਰੇਸ਼ਨ ਦੇ ਮੁਲਾਜ਼ਮ ਅਤੇ ਹੋਰ ਇਹ ਇਨਵੇਰੀਏਬਲੀ ਸਮਾਲ ਐਵਰੀਵੇਸ਼ਨਸ ਕਰ ਦਿੰਦੇ ਹੈ ਰੂਲਸ ਦੇ ਅਗੇਂਸਟ ਕੰਮ ਕਾਜ ਕਰ ਦਿੰਦੇ ਹੈ ਇਹ ਹਰੇਕ ਦੇ ਕਾਗਜ਼ ਸਾਂਭ ਕੇ ਰੱਖਦੇ ਹੈ ਇਹ ਫਿਰ ਉਹਦੇ ਤੋਂ ਕਾਗਜ਼ ਦਿਖਾ ਦਿਖਾ ਨੂੰ ਐਕਸਪਲੋਇਟ ਕਰਦੇ ਹੈ ਇਹ ਇਹਨਾਂ ਦੀ ਪੋਲੀਟਿਕਸ ਦਾ ਸਿਸਟਮ ਹੈ ਐਂਡ ਉੱਥੋਂ ਜਾਲੀ NOC ਜਾਰੀ ਕਰਾ ਦਿਓ ਜਾਲੀ ਸਾਰਾ ਕੰਮ ਕਰਾ ਦਿਓ ਨਕਸ਼ੇ ਇਹਨਾਂ ਦੇ ਏਰੀਏ 'ਚ ਪਾਸ ਹੀ ਨਹੀਂ ਹੁੰਦੇ ਪਰਚੀ ਜਾਰੀ ਕਰਦੇ ਆ ਦੋ ਕਮਰੇ ਤਿੰਨ ਕਮਰੇ ਦੀ ਪਰਚੀ ਉਹ ਹੈ ਇੱਕ ਠੇਕੇਦਾਰ ਅੱਗੇ ਮੈਨੂੰ ਦੱਸਦਾ ਸੀ ਵਿਚਾਰਾ ਰਿਹਾ ਨਹੀਂ ਹੁਣ ਉਹਨਾਂ ਦੇ ਪਾਈਪ ਪਾਉਣ ਗਏ ਉਹਦੇ ਪਾਈਪ ਹੀ ਚੱਕ ਕੇ ਲੈ ਗਏ ਚੱਕ ਕੇ ਦੂਜੀ ਜਗ੍ਹਾ ਲੋਕਾਂ ਨੇ ਕਹਿੰਦਾ ਪਾ ਲਓ ਆਪਣੇ ਪਾਈਪਲਾਈਨ ਪਾ ਲਓ ਤੁਸੀਂ ਆਪਣੀ ਧੱਕੇ ਦੇ ਨਾਲ ਸੜਕ ਬੰਦੀ ਨੂੰ ਦੂਜੇ ਪਾਸੇ ਬਣਾ ਦਿਓ ਕੋਈ ਉੱਥੇ ਇਹਨਾਂ ਦੇ ਏਰੀਏ 'ਚ ਪਲੋਟ ਖਰੀਦ ਲਵੇ ਉਹਦੇ ਛਿੱਤਰ ਮਾਰ ਕੇ ਭਜਾ ਦਿੰਦੇ ਆ ਤੂੰ ਪਲੋਟ ਨਹੀਂ ਖਰੀਦ ਸਕਦਾ ਸਾਨੂੰ ਪੁੱਛਿਆ ਨਹੀਂ ਇਹ ਇਹਨਾਂ ਦੀ ਰੋਬਿਨਹੁੱਡ ਵਾਲੀ ਪਰਸਨੈਲਿਟੀ ਹੈ ਮੁੱਦੇ ਬਹੁਤ ਚੱਕਦੇ ਨੇ ਪਰ ਮੁੱਦਾ ਅੱਜ ਤੱਕ ਸਿਰੇ ਵੀ ਇਹ ਵੀ ਲੋਕ ਸਵਾਲ ਚੱਕਦੇ ਇਹਨਾਂ ਨੇ ਮੁੱਦਾ ਕੋਈ ਸਿਰੇ ਵੀ ਨਹੀਂ ਲਾਇਆ ਨਹੀਂ ਲੋਕ ਇਲਜ਼ਾਮ ਵੀ ਲਾਉਂਦੇ ਆ ਲੋਕ ਕਹਿੰਦੇ ਆ ਕਿ ਇਹਨਾਂ ਨੇ ਟੋਲ ਪਲਾਜ਼ਾ ਦਾ ਮੁੱਦਾ ਚੱਕਿਆ ਫਿਰ ਚੁੱਪ ਕਿਉਂ ਕਰ ਗਏ ਕੰਪਰੋਮਾਈਜ਼ ਕੀਤੇ ਕਿਤੇ ਨਾ ਕਿਤੇ ਲੋਕ ਇਹ ਕਹਿੰਦੇ ਆ ਫਿਰ ਲੋਕ ਇਹ ਕਹਿੰਦੇ ਇਹਨਾਂ ਨੇ ਮਿਲਕ ਪਲਾਂਟ ਦਾ ਮੁੱਦਾ ਚੱਕਿਆ ਫਿਰ ਚੁੱਪ ਕਿਉਂ ਕਰ ਗਏ ਲੋਕ ਕਹਿੰਦੇ ਕੰਪਰੋਮਾਈਜ਼ ਕੀਤਾ ਹੁਣ ਕੀਤਾ ਨਹੀਂ ਕੀਤਾ ਗੋਡ ਨੋਜ਼ ਪਰ ਹਾਲਾਂਕਿ ਆਪਣੇ ਸਾਥੀ ਪੁਰਾਣੇ ਉਹੀ ਇਹ ਇਲਜ਼ਾਮ ਲਗਾ ਰਹੇ ਜਿਹੜੇ ਨਾਲ ਰਹਿੰਦੇ ਜਿਹੜਾ ਅੱਛਾ ਇਨਸਾਨ ਹੁੰਦਾ ਨਾ ਉਹਦੀ ਇੱਕ ਪਹਿਚਾਣ ਹੁੰਦੀ ਹੈ ਕਿ ਉਹਦਾ ਸਾਥੀ ਉਹਨੂੰ ਛੱਡ ਕੇ ਨਾ ਜਾਵੇ ਅਤੇ ਜਿਹੜਾ ਮੌਕਾ ਪ੍ਰਸਤ ਹੁੰਦਾ ਉਹਦੇ ਸਾਥੀ ਫਿਰ ਵਿਚਾਰੇ ਹੌਲੀ ਹੌਲੀ ਛੱਡ ਜਾਂਦੇ ਆ ਇਹਨਾਂ ਦਾ ਕੌਣ ਸਾਥੀ ਹੈ ਪੁਰਾਣਾ ਜਿਹੜਾ ਇਹਨਾਂ ਦੇ ਨਾਲ ਹੈ ਕਿੰਨੇ ਛੱਡ ਗਏ ਕਰਵਲ ਇਹਨਾਂ ਦਾ ਸਾਥੀ ਸੀ ਸੋਖੀ ਇਹਨਾਂ ਦਾ ਸਾਥੀ ਸੀ ਸੋਮਾ ਇਹਨਾਂ ਦਾ ਸਾਥੀ ਸੀ ਅਣਗਿਣਤ ਹੈ ਛੋਟੇ ਛੋਟੇ ਹੋਰ ਬੜੇ ਉੱਥੇ ਵਰਕਰਸ ਦੇਖੋ ਵਾਏ ਬਿਕੋਜ਼ ਇਹ ਸੈਲਫ ਸੈਂਟਰਡ ਹੈ ਇਹਨਾਂ ਦੀ ਰਾਜਨੀਤੀ ਦੀ ਜਿਹੜੀ ਦਿਸ਼ਾ ਆਪਣੀ ਨੱਕ ਤੱਕ ਨੱਕ 'ਤੇ ਬਿਆਉਣ ਨਹੀਂ ਜਾਂਦੀ ਉਸ ਤੋਂ ਬਿਆਉਂਡ ਕਿਸੇ ਨੂੰ ਬੰਦਾ ਨਹੀਂ ਸਮਝਦੇ ਕਿਸੇ ਨੂੰ ਰੋਂਦਣ ਲਈ ਇਹਨਾਂ ਨੂੰ ਬਹੁਤ ਲੰਬੀ ਚੌੜੀ ਸੋਚ ਦੀ ਲੋੜ ਨਹੀਂ ਹੈ ਸੈਲਫ ਸੈਂਟਰਡ ਪੋਲੀਟਿਕਸ ਦੇ ਮਾਲਕ ਹੈ ਅਤੇ ਸੈਲਫ ਸੈਂਟਰਡ ਪੋਲੀਟਿਕਸ ਦੇ ਵਿੱਚ ਇਹ ਕਾਮਯਾਬ ਰਹੇ ਹੈ ਕਿਉਂਕਿ ਹਾਲਾਤ ਕੁਛ ਐਸੇ ਪੈਦਾ ਹੋਏ ਜਦ ਇਹ ਮਰਜ ਹੋਏ ਹੈ ਕਿਸ ਤਰ੍ਹਾਂ ਇਹਨਾਂ ਨੇ ਮਾਨ ਸਾਹਿਬ ਦੇ ਨਾਲ ਪਹਿਲਾਂ ਮਿੱਤਰਤਾ ਨੂੰ ਐਕਸਪਲੋਇਟੇਸ਼ਨ ਕੀਤੀ ਫਿਰ ਅਕਾਲੀ ਦਲ 'ਚ ਆ ਕੇ ਇਹਨਾਂ ਨੇ ਉਸ ਕਿਸਮ ਦੇ ਫਾਇਦੇ ਉਠਾਏ ਆਪਣਾ ਪ੍ਰਭਾਵ ਬਣਾਇਆ ਦੈਨ ਉਹਦੇ ਵਿੱਚੋਂ ਮਰਜ ਹੋ ਕੇ ਇਹਨਾਂ ਨੇ ਨਿਊਮਰੀਅਸ ਕਾਰਪੋਰੇਸ਼ਨਸ ਦੇ ਜਿਤਾਏ ਆਪਣੇ ਬੰਦੇ ਐਂਡ ਕਾਫੀ ਲੰਬਾ ਅਰਸਾ ਹੁਣ ਹਲੇ ਤੱਕ ਇਹ ਆਪਣੀਆਂ ਰੂਟਸ ਵਿਛਾਉਣ 'ਚ ਕਾਮਯਾਬ ਰਹੇ ਹੈ ਕਿਉਂਕਿ ਸਾਰੀਆਂ ਪੋਲੀਟੀਕਲ ਪਾਰਟੀਜ਼ ਇਹਨਾਂ ਨੂੰ ਕੰਸਨਟ੍ਰੇਟਿਡ
कन्फ्रंटेशन दे नहीं सकी एंड किसी एक बंदे नूं इमर्ज नहीं होन दिता किसी भी पोलिटिकल पार्टीज ने इन दे एरिए दे विच उहदा फायदा उठाते रहे हैं, पर जिन्ना इन्हां दा अत है वह बहुत लंबा नहीं चलना। ये अपने आप नूं समझदे ना कि दे ए लाइफ तो बियॉन्ड है, इनविंसीबल है, ये हुण इनविंसीबल नहीं रहे, ये समा आ गया इन्हां दा जिहड़ा पाप दा कड़ा इन्हां दा भर चुका है। कहिंदे ने कि उन्हां दी लगातार लीड जिहड़ी घटदी जा रही है अपने अपने हलकियां दे विचों, बहुत सारे लोग कहिंदे ने कि आउण वाले दिनां दे विच जां जिहड़ियां आउण वालियां चोणां ने उहदे विच ये कामयाब नहीं हो सकणगे। तुहानूं लगदा कि इस इल्जाम तों बाद इन्हां दी होर वी छवी खराब होगी? नहीं, छवि डेफिनेटली खराब होगी, क्यों नहीं होगी। ये देखो ये की हुंदा इहदा आउटकम, इररिस्पेक्टिव इहदा जिहड़ा इन्हां ते लोग इस किस्म दे इल्जाम लगाउंदे सी, इन्हां दे अपने साथी लगाउंदे सी, उह विंडिकेट हो गए हैं। ਇਹਦੇ ਨਾਲ ਉਸ ਨੂੰ ਹੁੰਗਾਰਾ ਮਿਲਿਆ ਕਿ ਜਿਹੜੇ ਪਹਿਲੇ ਇਲਜ਼ਾਮ ਲੱਗਦੇ ਸੀ ਸੱਚੇ ਲੱਗਦੇ ਆ। ਦੂਸਰਾ, ਇਹਨਾਂ ਦੀ ਦੇਖੋ ਪਿਛਲੀਆਂ ਅਸੈਂਬਲੀ ਸੀਟਸ ਜਿੱਤੀਆਂ, ਉਹਦੇ ਵਿੱਚ ਇਹਨਾਂ ਦਾ ਵਿਕਟਰੀ ਮਾਰਜਨ ਘਟਣ ਦੀ ਤਾਂ ਗੱਲ ਛੱਡੋ, ਤੁਸੀਂ ਜੇ ਆਪ ਨਾ ਹੁੰਦੀ ਸ਼ਾਇਦ ਜਿੱਤਦੇ ਨਾ, ਉਦੋਂ ਤੁਸੀਂ ਇੱਕ ਹੋਰ ਫੈਕਟਰ ਹੈ, ਆਮ ਆਦਮੀ ਪਾਰਟੀ ਨਾਲ ਇਹਨਾਂ ਦਾ ਅਲਾਇੰਸ ਸੀਗਾ ਐਂਡ ਉਸ ਅਲਾਇੰਸ ਦੀ ਤੁਸੀਂ ਰਿਲਾਈਜ਼ ਕਰੋ ਕਿ ਇਹਨਾਂ ਨੇ ਦੋ ਹੋਰ ਕੈਂਡੀਡੇਟ ਲੁਧਿਆਣੇ ਖੜ੍ਹੇ ਕੀਤੇ ਸੀ ਸੈਂਟਰ ਅਤੇ ਨੌਰਥ 'ਚੋਂ, ਉਹ ਕਿੰਨੀਆਂ ਵੋਟਾਂ ਲੈ ਕੇ ਗਏ ਹੈ, ਅੱਜ ਜੇ ਉਹ ਕਹਿੰਦੇ ਮੁੜ ਕੇ ਇੰਨੀਆਂ ਵੋਟਾਂ ਨਹੀਂ ਲਿਜਾ ਸਕਦੇ ਐਂਡ ਇਹਨਾਂ ਦਾ ਵਿਕਟਰੀ ਮਾਰਜਨ ਨਾਲੋਂ ਵੱਧ ਵੋਟ ਆਪ ਦੀ ਸੀ। ਸੋ ਇਸ ਵਾਰ ਇਹਨਾਂ ਨੂੰ ਸੀਰੀਅਸ ਚੈਲੇਂਜ ਹੋਊਗਾ, ਇਹਨਾਂ ਨੂੰ ਜਿੱਤਣਾ ਬਹੁਤ ਔਖਾ ਹੋਊਗਾ। ਥੈਂਕ ਯੂ ਸਰ। ਭਾਈ ਸਨ ਸਾਬਕਾ ਚੀਫ ਪਾਰਲੀਮੈਂਟਰੀ ਸੈਕਟਰੀ ਐਡਵੋਕੇਟ ਹਰੀਸ਼ ਰਾਏ ਟਾਂਡਾ ਜੀ, ਜਿਨ੍ਹਾਂ ਨੇ ਬੈਂਸ ਦੇ ਮੁੱਦੇ ਦੇ ਉੱਪਰ, ਜਿਹੜੇ ਬੈਂਸ ਦੇ ਉੱਪਰ ਇਲਜ਼ਾਮ ਲੱਗੇ ਨੇ, ਉਸ ਮਾਮਲੇ ਦੇ ਉੱਪਰ ਖੁੱਲ੍ਹ ਕੇ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਬੈਂਸ ਬੁਰੇ ਫਸ ਸਕਦੇ ਨੇ ਜੇਕਰ ਉਹ ਲੇਡੀ ਜਿਹੜੀ ਹੈਗੀ ਆ ਉਹ ਆਪਣੇ ਸਟੈਂਡ 'ਤੇ ਕਾਇਮ ਰਹਿੰਦੀ ਹੈ, ਅਤੇ ਨਾਲ ਹੀ ਉਹਨਾਂ ਨੇ ਵੀ ਖਦਸ਼ਾ ਜਿਤਾਇਆ ਕਿ ਹੋ ਸਕਦਾ ਕਿ ਲੁਧਿਆਣੇ ਤੋਂ ਜਿਹੜੇ ਮੰਤਰੀ ਆਸ਼ੂ ਨੇ ਉਹ ਕਿਤੇ ਨਾ ਕਿਤੇ ਸਿਮਰਜੀਤ ਸਿੰਘ ਬੈਂਸ ਦੀ ਮਦਦ ਕਰ ਸਕਦੇ ਨੇ। ਕੈਮਰਾਮੈਨ ਮਨਿੰਦਰ ਦੇ ਨਾਲ ਸੁਖਵਿੰਦਰ ਸਿੰਘ ਸਿੱਧੂ, ਰੋਜ਼ਾਨਾ ਲੋਕ ਨਾ ਟੀਵੀ, ਪਟਿਆਲਾ।